ਅੱਜ ਅਸੀਂ ਬਾਂਸਰੀਆਂ ਬਾਰੇ ਗੱਲ ਕਰਦੇ ਹਾਂ। ਬਾਂਸਰੀਆਂ ਬੇਸਿਕਲੀ ਦੋ ਤਰ੍ਹਾਂ ਦੀਆਂ ਹੁੰਦੀਆਂ। ਇੱਕ ਤੇ ਹੁੰਦੀ ਹੈਗੀ ਆ ਸਿੱਧੀ ਬਾਂਸਰੀ ਅਤੇ ਇੱਕ ਨੂੰ ਕਹਿੰਦੇ ਆੜੀ ਬਾਂਸਰੀ। ਜਿਹੜੀ ਸਿੱਧੀ ਬਾਂਸਰੀ ਹੁੰਦੀ ਹੈ, ਜਿਵੇਂ ਕਿ ਆ ਪੈਨੀ ਵਿਸਲ, ਇਹਨਾਂ ਦੇ ਮੋਹਰੇ ਇੱਥੇ ਜੀਭੀ ਹੁੰਦੀ ਆ ਅਤੇ ਇਹਨਾਂ ਨੂੰ ਐਦਾਂ ਫੜ ਕੇ ਵਜਾਇਆ ਜਾਂਦਾ। ਅਤੇ ਸਾਡੇ ਅਲਗੋਜ਼ੇ ਵੀ ਇਹਦੀ ਇੱਕ ਉਦਾਹਰਨ ਹੈ। ਅਤੇ ਜਿਹੜੀ ਆੜੀ ਬਾਂਸਰੀ ਹੁੰਦੀ ਹੈ, ਉਹ ਹੁੰਦੀ ਹੈ ਉਹਨੂੰ ਇੱਕ ਸਾਈਡ ਨੂੰ ਫੜ ਕੇ ਵਜਾਇਆ ਜਾਂਦਾ ਅਤੇ ਉਹਦੇ ਵਿੱਚ ਇੱਥੇ ਇੱਕ ਛੇਕ ਹੁੰਦਾ ਵਜਾਉਣ ਲਈ। ਅਤੇ ਇਹਨਾਂ ਦੀਆਂ ਮੈਂ ਤੁਹਾਨੂੰ ਇੱਕ ਦੋ ਉਦਾਹਰਣਾਂ ਦਿੰਦਾ। ਅਤੇ ਸਭ ਤੋਂ ਪਹਿਲਾਂ ਸਿੱਧੀ ਬਾਂਸਰੀ ਦੀਆਂ ਮੇਰੇ ਕੋਲ ਤਿੰਨ ਉਦਾਹਰਣਾਂ ਇੱਥੇ ਹਨ। ਇੱਕ ਤਾਂ ਇਹੀ ਆ ਪੈਨੀ ਵਿਸਲ, ਇਹਨੂੰ ਐਦਾਂ ਵਜਾਇਆ ਜਾਂਦਾ। ਅਤੇ ਇੱਕ ਹੋਰ ਮੇਰੇ ਕੋਲ ਉਦਾਹਰਣ ਹੈ ਸਿੱਧੀ ਬਾਂਸਰੀ ਦੀ, ਆ ਚਾਈਨੀਜ਼ ਫਲੂਟ। ਕੋਈ ਵੀ ਸਿੱਧੀ ਬਾਂਸਰੀ ਤੁਸੀਂ ਦੇਖੋਗੇ ਕਿ ਇਹਦੇ ਵਿੱਚ ਇੱਕ ਨਾ ਜਿੱਥੇ ਜੀਭੀ ਤੋਂ ਬਾਅਦ ਇੱਕ ਛੇਕ ਹੁੰਦਾ ਇੱਥੇ, ਅਤੇ ਉਹਨੂੰ ਕੱਟਿਆ ਹੁੰਦਾ ਐਂਗਲ 'ਤੇ। ਉਹ ਉਹੀ ਚੀਜ਼ ਹੋ ਜਾਂਦੀ ਆ ਕਿ ਜਿਵੇਂ ਅਸੀਂ ਇਸ ਬਾਂਸਰੀ ਦੇ ਵਿੱਚ, ਆੜੀ ਬਾਂਸਰੀ ਦੇ ਵਿੱਚ ਇੱਥੇ ਫੂਕ ਮਾਰਦੇ ਨਾ ਸਿਰੇ 'ਤੇ, ਅਤੇ ਉਹ ਜਿਹੜੀ ਅਸੀਂ ਸਿੱਧੀ ਫੂਕ ਮਾਰਦੇ ਹਾਂ ਉਹਨੂੰ ਸਿਰੇ 'ਤੇ ਕਰ ਦਿੰਦੀ ਹੈ। ਜਦੋਂ ਫੂਕ ਸਿਰੇ 'ਤੇ ਹੁੰਦੀ ਹੈ ਤਾਂ ਉਹ ਕਦੇ ਵਿੱਚ ਜਾਂਦੀ ਕਦੇ ਬਾਹਰ ਜਾਂਦੀ ਹੈ ਅਤੇ ਇੱਦਾਂ ਫਲਟਰ ਕਰਦੀ ਹੈ। ਅਤੇ ਉਹਦੇ ਨਾਲ ਜਿਹੜੀ ਬਾਂਸਰੀ ਦੀ ਆਵਾਜ਼ ਪੈਦਾ ਹੁੰਦੀ ਹੈ ਉਹ ਸਾਡੀ ਫੂਕ ਨਾਲ ਨਹੀਂ ਹੁੰਦੀ। ਉਹ ਬਾਂਸਰੀ ਦੇ ਵਿੱਚ ਪਹਿਲਾਂ ਹੀ ਹਵਾ ਹੈਗੀ ਹੈ, ਸਾਡੀ ਫੂਕ ਨੇ ਸਿਰਫ ਉਹਨੂੰ ਕੰਬਾਉਣਾ ਹੀ ਹੈ, ਸਾਡੀ ਫੂਕ ਨੇ ਨਹੀਂ ਕੰਬਣਾ। ਅਤੇ ਆਹ ਚਾਈਨੀਜ਼ ਫੂਕ ਹੈ, ਚਾਈਨੀਜ਼ ਬਾਂਸਰੀ ਹੈ। ਅਤੇ ਬਾਕੀ ਚਾਈਨੀਜ਼ ਫੂਕ ਨਾਲ ਹੀ ਵੱਜਦੀ ਹੋਊਗੀ। ਅਤੇ ਇਹਦੀ ਆਵਾਜ਼ ਤੁਸੀਂ ਸ਼ਾਇਦ ਸੁਣੀ ਹੋਵੇ, ਇੱਦਾਂ ਦੀ ਆਵਾਜ਼ ਹੈ। ਅਤੇ ਤੀਜੀ ਸਿੱਧੀ ਬਾਂਸਰੀ ਹੈ ਮੇਰੇ ਕੋਲ ਅਲਗੋਜ਼ੇ। ਅਤੇ ਇਹ ਕਿਉਂਕਿ ਫੋਕ ਸਾਜ਼ ਹੈ ਅਤੇ ਇਸ ਕਰਕੇ ਇਹਨੂੰ ਬਣਾਉਣ ਵਾਲੇ ਆਮ ਤੌਰ 'ਤੇ ਦੇਸੀ ਤਰੀਕੇ ਨਾਲ ਇਹਦੇ ਵਿੱਚ ਗਲੀਆਂ ਕੱਢ ਦਿੰਦੇ ਆ ਅਤੇ ਆਮ ਤੌਰ 'ਤੇ ਬਸੁਰੇ ਹੁੰਦੇ ਆ। ਜਿਵੇਂ ਕਿ ਜਿਹੜੀਆਂ ਬਾਂਸਰੀਆਂ ਨੇ ਇਹਨਾਂ ਦੀਆਂ ਗਲੀਆਂ ਬਹੁਤ ਫਿਜ਼ਿਕਸ ਦੇ ਹਿਸਾਬ ਨਾਲ ਗਿਣਤੀ ਮਿਣਤੀ ਕਰਕੇ ਮੈਥ ਦੇ ਹਿਸਾਬ ਨਾਲ ਕੱਢੀਆਂ ਜਾਂਦੀਆਂ, ਪਰ ਅਲਗੋਜ਼ੇ ਦੀਆਂ ਗਲੀਆਂ ਦੇਖੋ ਸਾਰੀਆਂ ਉੱਦਾਂ ਹੀ ਬਰਾਬਰ ਜਿਹੀਆਂ ਕੱਢ ਦਿੱਤੀਆਂ। ਅਤੇ ਪਰ ਇਹ ਕਹਿਣ ਦੇ ਬਾਵਜੂਦ ਅਲਗੋਜ਼ੇ ਉਦੋਂ ਵਧੀਆ ਲੱਗਦੇ ਆ ਜਦੋਂ ਇਹਨਾਂ ਆਪਸ ਵਿੱਚ ਥੋੜ੍ਹੇ ਜਿਹੇ ਮਾੜੇ ਜਿਹੇ ਬਸੁਰੇ ਹੋਣ। ਆਹ ਜਿਵੇਂ ਕਿ ਦੇਖੋ, ਆਹ ਦੇਖੋ, ਅਤੇ ਇਹਨਾਂ ਨੂੰ ਇਕੱਠੇ ਰੱਖ ਕੇ ਅਤੇ ਇਹਨਾਂ ਨੂੰ ਰਿਦਮ ਦੇ ਕੇ ਵਜਾਉਣਾ, ਜਿਵੇਂ ਕਿ ਦੂਸਰਾ ਇਹਨਾਂ ਨੂੰ ਤਰੀਕਾ ਵਜਾਉਣ ਦਾ ਹੈ ਕਿ ਇੱਕ ਨੂੰ ਫੜ ਰੱਖਣਾ, ਦੂਜੇ ਇੱਕ 'ਤੇ ਵਜਾਉਣਾ, ਜਿਵੇਂ ਕਿ ਇਸ ਤਰੀਕੇ ਨਾਲ। ਅਤੇ ਜਿਹੜੀਆਂ ਆੜੀਆਂ ਬਾਂਸਰੀਆਂ ਨੇ ਉਹਨਾਂ ਦੇ ਵਿੱਚ ਮੇਰੇ ਕੋਲ ਦੋ ਉਦਾਹਰਣ। ਇੱਕ ਤਾਂ ਇਹ ਹੈ, ਇਹ ਸਟੈਂਡਰਡ ਜਿਹੜੀ ਬਾਂਸਰੀ ਹੁੰਦੀ ਹੈ ਔਰਕੈਸਟਰਲ ਫਲੂਟ, ਅਤੇ ਇਹਦੇ ਨੂੰ ਵਜਾਉਣਾ ਵੀ ਬਿਲਕੁਲ ਉਹੀ ਚੀਜ਼ ਹੈ ਜਿਵੇਂ ਕਿ ਆਪਾਂ ਇੰਡੀਅਨ ਬਾਂਸਰੀ ਵਜਾਉਂਦੇ ਹਾਂ। ਅਤੇ ਇਹਦੇ ਵਿੱਚੋਂ ਆਵਾਜ਼ ਕੱਢਣੀ ਥੋੜ੍ਹੀ ਜਿਹੀ ਆਸਾਨ ਹੈ ਕਿਉਂਕਿ ਮਾਊਥ ਪੀਸ ਇਹਦਾ ਬਣਿਆ ਆ। ਇਹਨੂੰ ਇਸ ਤਰੀਕੇ ਨਾਲ ਵਜਾਇਆ ਜਾਂਦਾ। ਅਤੇ ਬਾਕੀ ਜਿਹੜੀਆਂ ਇੰਡੀਅਨ ਬਾਂਸਰੀ ਆ ਜਿਹਦੇ ਬਾਰੇ ਆਪਾਂ ਬਾਅਦ ਵਿੱਚ ਹੋਰ ਵੀ ਗੱਲ ਕਰਾਂਗੇ, ਇਹਨੂੰ ਕਿੱਦਾਂ ਵਜਾਉਣਾ ਕਿੱਦਾਂ ਨਹੀਂ, ਇਹ ਵੀ ਉਹੀ ਸੁਰ ਪੈਦਾ ਕਰਦੀ ਆ, ਔਕਟੇਵ ਦੇ ਸਾਰੇ ਸੁਰ ਪੈਦਾ ਕਰ ਸਕਦੀ ਆ। ਅਤੇ ਪਰ ਇਹਦੀ ਇੱਕ ਮਹਾਨਤਾ ਇਹ ਆ ਕਿ ਜਿਵੇਂ ਕਿ ਬਾਕੀ ਬਾਂਸਰੀਆਂ ਆਪਾਂ ਦੇਖੀਆਂ ਉਹ ਸੁਰਾਂ ਨੂੰ ਰਿਜਟ ਵਜਾਉਣੀਆਂ, ਜਿਵੇਂ ਕਿ ਇਸ ਤਰੀਕੇ ਦੇ ਨਾਲ। ਪਰ ਜਿਹੜੀ ਇੰਡੀਅਨ ਬਾਂਸਰੀ ਆ ਇਹ ਮੀਂਡ ਵੀ ਵਜਾ ਸਕਦੀ, ਇਹਦਾ ਮਤਲਬ ਇਹ ਵੋਕਲ ਨੂੰ ਮਿਮਿਕ ਕਰ ਸਕਦੀ ਹੈ। ਇਸ ਕਰਕੇ ਬਹੁਤ ਮਹਾਨ ਚੀਜ਼ ਹੈ। ਇਹਦੇ ਬਾਰੇ ਹੋਰ ਆਪਾਂ ਗੱਲ ਕਰਾਂਗੇ, ਪਰ ਇਹਨੂੰ ਇਸ ਤਰੀਕੇ ਨਾਲ ਵਜਾਇਆ ਜਾਂਦਾ।
ਇਸ ਤਰੀਕੇ ਦੇ ਨਾਲ। ਅਤੇ ਬਾਅਦ ਵਿੱਚ ਅਸੀਂ ਹੋਰ ਇਹਦੇ ਬਾਰੇ ਗੱਲ ਕਰਾਂਗੇ ਕਿ ਇਹਦੇ ਵਿੱਚ ਫੂਕ ਕਿਵੇਂ ਮਾਰਨੀ ਆ ਅਤੇ ਸੁਰ ਕਿਵੇਂ ਵਜਾਉਣੇ ਆ, ਉਹ ਕਦੇ ਫਿਰ ਸਹੀ।